जी ढोल में जरा भी रहे हैं, 1 मिनट रुकना तुसी बाकी दोस्त ਜਿਹੜੇ ਇੱਕ ਵਾਰੀ ਤਸ਼ਰੀਫ ਰੱਖੋ ਤੇ ਕੰਮ ਨੂੰ ਅੱਛੇ ਤਰੀਕੇ ਤੇ ਬਲੋਚ ਬਰਾਦਰੀ ਨੇ ਜਿਹੜਾ ਲਹਿੰਦੇ ਪੰਜਾਬ ਦਾ ਸ਼ਿਮਲਾ ਉੱਚਾ ਕੀਤਾ। ਅਸੀਂ ਦੁਆ ਗੋ ਹਾਂ ਕਿ ਅੱਲਾਹ ਪਾਕ ਇਹਨਾਂ ਨੂੰ ਹੋਰ ਜ਼ਿਆਦਾ ਤਰੱਕੀਆਂ ਦੇਵੇ ਤੇ ਪੂਰੀ ਪਾਕਿਸਤਾਨ ਪੂਰੀ ਦੁਨੀਆ ਚ ਸਭ ਤੋਂ ਵੱਡਾ ਰਿਕਾਰਡ ਬਣਿਆ ਜੀ ਪੂਰੀ ਦੁਨੀਆ ਦੇ ਵਿੱਚ 37 ਕਿਲੋ 590 ਗ੍ਰਾਮ ਦੁੱਧ ਦਾ ਜੀ ਕਿਹੜੀ ਵੱਡੀਆਂ ਦਾੜੀਆਂ ਬਣਦੀਆਂ ਜੀ। ਉਹ ਖੂਬ ਮਾਸ਼ਾਅੱਲਾ ਸਿਹਤ ਬਹੁਤ ਢੇਰ